खालसा चैनल, दरबारे खालसा चैनल नाल जुड़े हुए सारे वीर सत श्रीकाल, जय हिंद। खेती सत्संग की शुरुआत करने लगे अज 2 फरवरी 2023 दिन वीरवार। कुछ हालातों के प्रतिक्रम करना, सुझाव लेने, अगह चलना, ये गांव विकास की निशानियां बनदिया ने। अजकल पंजाब दे विच सत्था दे विच या किसानी सर्कलों विच भी, बुद्धिजीवियां सर्कलों विच भी काफी माहौल गर्म है। सरकार की इस स्टेटमेंट के उत्ते पंजाब सरकार ने 11 मैंबरी कमेटी बनाई है नवी खेती नीति बनाने, बड़ा चर्चा का विषय भी है, मसला भी गंभीर है, यहाँ अलग अलग एनालिसिस भी हो रहे ने, अपने अपने विचार ने, ते कुल मिला के गल परिस्थिति कित्थे है उन्हों तुम्हें केंद्र दे बजट संदर्भ रख के देखिए, ते जिहड़े मुख कारण सामने आ रहे ने, बुनियादी जिहड़े कारण ओ इवें खड़े आ भी ज्यादा फर्क पै गया। तुहाडे शेयर कर दे रहे जिहड़ा कोई एनालिसिस करके तुहाडा बाकी वीरां नाल भी, जिहड़े मुख कारण सामने आए ने जिथे लिया के बेवसी हुई है, सारे समाज के सारे वर्ग के बीच जेड़ा भी कोई काम करता उसका जुम्मा भी होंगे, अथॉरिटी भी होंगी, तो वह अपने आजाद दाना तौर पर काम करता। जे अध्यापक पढ़ा वो पढ़ा है सबजेक्ट का पता मेरा सबजेक्ट, ये एक ऐसी ऐसा वर्ग है खबरे कदों तो यह अनहोनी होंगी आई, अगां बढ़ती गई थी। इस वे हालात की है जिन्नियां भी खेती विच वरतने वालियां वस्तां ने, जिस तरह डीजल लै लो वर्तला किसान ने जां उन वर्तल वास्ते होर प्रेरित करना वख वख मशीनियां दे नाल रेट उहदा जे रखना होर लोग बीज उत्ते पहला किसानी घर साडे घर कंट्रोल होता से वह लगभग खोया ही गया। साडे इलाके च मक्की होंदी सी, मक्की दा बीज कंपोस्ट वैरायटियां लग के तुरदा सी अपनी मर्जी नाल। मालवे दे विच नरमा देसी घा यह होंदे सी, है ना, किसी दे घर भी उहदा रेट भी बन मर्जी दा जांदा। खादा वरतदा किसान आ उहनूं उत्साहित किया जाता हो वरतण वास्ते, आ भी पा लो आ भी पा लो माइक्रोन्यूट पा लो, बनाने वाले कुछ होर जहर बना कोर कोई होर वरतदा किसान है भी मशीनरी। फिर तुसी आ देखो मुल मुल पैदा कोई करता किसान नहीं कर रहा, रेट रखने वास्ते भी किसान जद्दोजहद करनी पड़ती। कुल मिला के जो मुलांकन करिए किसान का जवाब किसान की करना लोड़िए, की देना लोड़िए, की किस चीज के वो हकदार ने, ये पहला गवर्नमेंट ऑफ इंडिया का कमीशन होंदा सी
नेशनल कमीशन ऑन एग्रीकल्चर 1976। बाद दे विच डॉक्टर एम एस स्वामीनाथन कमीशन बनिया 94 च बनिया सी, रिपोर्टां 2004 दे विच आउट होया। उन्होंने गल बिल्कुल साफ कर दी है, एम एस स्वामीनाथन ने दुनिया का सब तो वध लिखा पढ़िया लिखा विज्ञानी, पंजाब तो उतरदा उदा दे पास डील डिग्री जी ने, हुण भी अपने पिंड विच रहिंदे ने, अपने चौपाल विच रहिंदे ने, अपने ओरिजिनल पिंड विच रहिंदे। जलूस कढ़ के रखता, एक कमेटी किसानां दे नुमाइंदियां वल्लों नहीं बनाई गई सी, एक कमेटी सरकार ने आप बनाई सी, इहदे मैंबर सरकारी वध सी, गैर सरकारी तीन चार भी सी। उस कमेटी दीआं सिफारशां दा जुलूस कढ़ के दस, किसान नहीं कहेगा, समाज की मंग है जग जनसानी से चलना, कि उन्होंने फार्मूला दे दिता एम एस स्वामीनाथन रिपोर्ट रे, भी जिन्निया कीमतों सी टू कहते हैं, जिन्नी कीमत आ रही है ਉਹ ਪਲੱਸ ਉਹਦਾ 50% ਹੋਰ, ਇਹ ਕੀਮਤ ਨਿਰਧਾਰਤ ਹੋਣੀ ਚਾਹੀਦੀ, ਬਣਦੀ ਚਾਹੀਦਾ ਜੀ, ਇਹ ਫਾਰਮੂਲਾ ਬਣ ਗਿਆ ਏ ਪਲੱਸ ਬੀ ਇੰਨੀ ਬਣਦੀ ਹੈ ਜੀ ਦਬ। ਉਹਨੂੰ ਲਟਕਾਉਣ ਦੇ ਵਿੱਚ ਲਿਖਿਆ ਵਾਅਦੇ ਕੀਤੇ ਹੋਏ ਉਹ ਸੀ ਪਲੱਸ ਟੂ ਵਾਲੀ ਤਾਂ ਗੱਲ ਪਾਸੇ ਰਹਿ ਗਈ, ਐਮ ਐਸ ਪੀ ਤੇ ਗੱਲ ਜਿਹੜੀ ਹੈਗੀ ਆ ਉਹ ਬੜੇ ਜ਼ੋਰਾਂ ਨਾਲ ਅਟਕੀ ਹੋਈ ਆ, ਜਿੰਨੀ ਰਿਜੈਕਟਮੈਂਟ ਹੁੰਦੀ ਆ, ਜਿੰਨਾ ਕੁਛ ਹੁੰਦਾ ਕਿਸਾਨਾਂ ਦਾ ਧਨ ਨਹੀਂ ਸਰੀਰ, ਨਤੀਜਾ ਕੀ ਚਲੇ ਗਿਆ। ਮੇਰੀ ਗੱਲ ਥੋੜੀ ਗੌਰ ਨਾ ਕਰਿਓ, ਸਾਡਾ ਬਣ ਕੀ ਗਿਆ, ਨਤੀਜਾ ਕੀ ਚਲੇ ਗਿਆ, ਬਣ ਗਿਆ ਜਿਹੜੇ ਅੰਦਰ ਕਮੇਟੀ ਮੈਂਬਰ ਬੈਠੇ ਨੇ, ਹੁਣ ਵਾਲੀ ਕਮੇਟੀ ਦੇ ਵੀ, ਪੰਜਾਬ ਦੇ ਵੀ, ਬਾਕੀ ਵੀ ਸਾਰੇ ਵਿੱਚ ਵੀ ਸੀ, ਸਾਰਿਆਂ ਨੂੰ ਵਿੱਚ ਪਾ ਲਓ ਤੁਸੀਂ, ਇਹਨਾਂ ਦੀ ਕਮਾਈ ਤਾਂ ਜਿਹੜੀ ਇਹਨਾਂ ਸਰਵਿਸ ਦੌਰਾਨ 4 ਪੈਸੇ ਬਚਾਏ ਨੇ ਉਹ ਲਗਾ ਕੇ ਬੱਚੇ ਮਾਹਰਵਾਰੀ ਭੇਜ ਦਿੱਤੇ, ਆਪ ਦੇਣ ਮੁੜੇ ਜਾਂਦੇ ਆ ਜਿਹੜੇ ਧਾਰਨਿਆਂ ਤੇ ਬੈਠੇ ਆ, ਉਹਨਾਂ ਨੇ ਗਾ ਜ਼ਮੀਨਾਂ ਵੇਚਣੀ ਸ਼ੁਰੂ ਕਰਤੀ ਆ, ਇਕੱਠੇ ਕਿਤੇ ਹੋ ਰਹੇ ਆ ਵਿਦੇਸ਼ਾਂ ਦੇ ਵਿੱਚ, ਕੀ ਦੁਖਾਂਤ ਬਣ ਗਿਆ ਸਾਡੇ ਸਮਾਜ ਦੇ, ਇਕੱਠੇ ਫਿਰ ਉੱਥੇ ਹੋ ਰਹੇ। ਇੱਥੇ ਕੀ ਆ, ਇਹ ਜਿਹੜੇ ਹੈਗੇ ਆ ਕਿਸਾਨ ਨੇ ਮਜੋਰਟੀ, ਉਹਨਾਂ ਦੀ ਪੀੜ੍ਹੀ ਤਾਂ ਹੁਣੇ ਜ਼ਮੀਨ ਨੂੰ ਲੇਖੇ ਲਾ ਕੇ, ਮਜ਼ਬੂਰੀ ਆ ਉਹਦੀ, ਲੇਖੇ ਦੀ ਉਹਦੀ ਮਜ਼ਬੂਰੀ ਆ ਕਰ ਰਿਹਾ, ਤੇ ਜਿਹੜੇ ਨੀਤੀਵਾਨ ਨੇ ਇਹਨਾਂ ਦੀ ਜਿਹੜੀ ਹੈਗੀ ਧਰਤੀ ਮਾਤਾ ਮਾਂ ਜਿਹਨੂੰ ਆਪਾਂ ਕਹਿੰਦੇ ਹਾਂ, ਇਹਨੇ ਅਗਲੀ ਪੀੜ੍ਹੀ ਮਿਲ ਜਾਣੀ। ਇਹ ਦੁਖਾਂਤ ਖੜਾ ਪੰਜਾਬ ਦੇ ਸਾਹਮਣੇ, ਜਿਸ ਵੇਲੇ ਹਿਸਟਰੀ ਪੜ੍ਹੀ ਹੈ ਤੇ ਅਸਲੀਅਤ ਵਿੱਚ ਵੀ ਇਹ ਆ, ਸਾਡੇ ਪਿਤਾ ਪੁਰਖਿਆਂ ਨੇ ਵੀ ਇਹ ਦਿਸ਼ਾ ਦਿੱਤੀ ਹੋਈ ਹੈ। ਦੁਨੀਆਂ ਦਾ ਸਭ ਤੋਂ ਬਿਹਤਰੀਨ ਖਿੱਤਾ ਖੇਤੀ ਵਾਸਤੇ, ਜਾਣੇ ਕਿੱਥੇ ਆ ਜਿੱਥੇ ਖੇਤੀ ਹੁੰਦੀ ਨਹੀਂ, -40 -30 -20 ਡਿਗਰੀ ਟੈਂਪਰੇਚਰ ਨੇ ਤੁਸੀਂ ਕੰਮ ਕਰਦੇ, ਕਿੰਨਾ ਫਰਕ, ਸਭ ਤੋਂ ਬਿਹਤਰ ਕੀਤਾ। ਫੇਰ ਉਪਾਸ਼ਕ ਚੇਲੇ ਅਸੀਂ ਕਿਹਨਾਂ ਦੇ ਆ, ਜਿਹੜਾ ਹੈ ਪਿਤਾ, ਪਾਣੀ ਨੂੰ ਪਿਤਾ ਕਿਹਾ, ਮਾਂ ਧਰਤੀ ਮਾਂ,
ਕਿੰਨੇ ਵਧੀਆ ਨੇ, ਮਾਤਾ ਵੀ ਵਧੀਆ, ਪਿਤਾ ਵੀ ਵਧੀਆ, ਤੇ ਸਾਰਿਆਂ ਦੇ ਗੁਰੂ ਗੋਦੂ ਵਧੀਆ, ਪਾਵਨ ਗੁਰੂ। ਇਹਦੇ ਬਾਵਜੂਦ ਵੀ ਸਾਡੇ ਅਸਰਾਂ ਦੇ ਉੱਤੇ, ਦਿਮਾਗਾਂ ਤੇ ਅਸਰ ਪਾ ਕੇ, ਜਿੱਦਾਂ ਤੁਸੀਂ ਇਹ ਕਹਿ ਲਓ ਵੀ ਵਾਲ ਸ਼ਲਾਬੇ ਦੀ ਲੈਂਗੁਏਜ ਬੋਲਦੇ ਹੋਏ ਇੱਥੋਂ ਪੈਰ ਫਾੜਦੇ, ਆਪਣੇ ਘਰਾਂ ਚੋਂ ਆਪਣੇ ਪੈਰ, ਨਤੀਜੇ ਆਏ ਇਹਨਾਂ ਸ਼ੁਰੂ ਤੋਂ ਸਟਰਗਲ ਵਿੱਚ ਰਹੇ ਆ। ਤੇ ਸਾਡੇ ਪ੍ਰਧਾਨ ਨੇ ਕਿਹਾ ਕਰਨਾ 71-72 ਦੇ 73-76 ਵਿੱਚ ਤੇ ਕਿਸਾਨਾਂ ਦੇ ਰੈਲੀਆਂ ਵਿੱਚ, ਵੀ ਉਹ ਯਾਰੋ ਇੱਥੇ ਪਾਣੀ ਵੀ ਕਿਆ ਕਰਨਾ, ਜਿੱਦਣ ਪਰ ਸਰਕਾਰ ਜਾ ਰਹੀ ਹੈ ਤੁਹਾਡੇ ਸਾਹਮਣੇ ਚਲੇ ਗਏ, ਜਿਹਨਾਂ ਦਾ ਆਪਾਂ ਮੁਕਾਬਲਾ ਕਰਨਾ ਚਾਹੁੰਦੇ ਹਾਂ ਉਹ ਦੁਬਾਰਾ ਫਿਕਰ ਬੋਲ ਦਿੰਦੇ ਆ ਵੀ ਤਕਰੀਬਨ 6 ਲੱਖ ਲੀਟਰ ਲੱਗਦਾ 1 ਏਕੜ ਵਿੱਚ ਪਾਣੀ, 20 ਰੁਪਏ ਦੀ ਬੋਤਲ ਮਿਲਦੀ ਹੈ 1 ਲੀਟਰ ਦੀ, 6 ਲੱਖ ਨੂੰ 20 ਨੇ ਗੁਣਾ ਕਰ ਲਿਆ ਤੁਹਾਡੇ ਸਾਹਮਣੇ ਆ, ਇਹ ਪੈਸਾ 1 ਏਕੜ ਦਾ ਪਾਣੀ ਦੇ ਰਿਹਾ ਜਿਹੜਾ ਅਸੀਂ ਝੋਨਾ ਲਾਉਂਦੇ ਹਾਂ। ਦੂਜੇ ਤਰ੍ਹਾਂ ਲਾ ਲਓ ਜਿਹੜੇ ਅਦਾਰੇ ਕਲੇਮ ਕਰਦੇ ਆ ਅਸੀਂ ਕਿਸਾਨਾਂ ਨੂੰ ਸਿੱਖਿਆ ਦਿੰਦੇ ਹਾਂ ਜਾਂ ਬਿਹਤਰੀ ਵਾਸਤੇ ਕੰਮ ਕਰ ਰਹੇ ਹਾਂ, ਉਹ ਕਹਿੰਦੇ ਵੀ 3000 ਲੀਟਰ ਪਾਣੀ ਲੱਗਦਾ ਕਾਹਦੇ ਵਾਸਤੇ, 1 ਕਿਲੋ ਝੋਨਾ ਪੈਦਾ ਕਰਨ ਵਾਸਤੇ 3000 × 20 60,000 ਹੋ ਗਿਆ, ਇਮੈਜਿਨ ਕਰਕੇ ਦੇਖੋ ਸਾਡਾ ਕਿੱਥੇ ਗੱਲ ਚਲੀ ਗਈ ਹੋਈ ਆ। ਅਸੀਂ ਮੋੜਾ ਹੀ ਸਾਨੂੰ ਮੋੜਾ ਪਾਉਣ ਦਾ ਹੌਸਲਾ ਦਿੱਤਾ ਗਿਆ ਪੈਰ। ਸੋ ਸਨਿਮਰ ਬੇਨਤੀ ਆ ਵੀਰੋ, ਮਾਤਾ ਵੀ ਤਕੜੀ, ਪਿਤਾ ਵੀ ਤਕੜੀ, ਗੁਰੂ ਤਾਂ ਹੈ ਹੀ ਤਕੜੇ, ਆਪਾਂ ਆਪਣੇ ਆਪ ਮੋੜਾ ਪਾਈਏ। ਮੈਂ ਹੁਣੇ ਜਿਸ ਵੇਲੇ ਲਾਈਨ ਦੇਖੀ ਸੀ ਤੇ ਹਰਵਿੰਦਰ ਸਿੰਘ ਰਿਆੜ ਹੋਣੀ ਜੁੜੇ ਹੋਏ ਆ, ਟੈਪੀ ਵਾਲੇ ਜਥੇਬੰਦੀ ਵਿੱਚ ਵੀ ਕੰਮ ਕਰਦੇ ਆ, ਤੇ ਅੱਜ ਸ਼ਿਕਵੇ ਨਾਲ ਰਿਆੜ ਗੱਲ ਕਹਿੰਦਾ ਪਟਾਲਾ ਤੁਸੀਂ ਪੁਆੜੇ ਜਾਂ ਹੁਸ਼ਿਆਰਪੁਰ ਨੂੰ ਵੀਜ਼ਾ ਲੱਗਦਾ, ਤੁਹਾਡੇ ਵਿੱਚੋਂ ਲੋਕਾਂ ਦੇ ਲੋਕ ਕਿੱਦਾਂ ਜ਼ਮੀਨਾਂ ਵੇਚਣ ਲੱਗੇ, ਬੈਠੋ ਚਲਾਮ ਧਰਨੇ ਤੇ ਹੁੰਦੇ ਆ, ਪਿਛਲੇ ਪਾਸੇ ਹਾਲਤ ਹੁੰਦੀ ਆ ਵੀ ਯਾਰ ਜੇ ਕੋਈ ਹੈ ਗਾਹਕ ਦਾ ਲੱਭ ਲਓ, ਆਓ ਇਕੱਠੇ ਹੋਈਏ ਲਿਖ ਕੇ ਲੈ ਲਓ, ਆਪ ਸਟੇਟ ਵਿੱਚ ਨੋਟ ਕਰ ਲਓ, ਕਿਸੇ ਵੀ ਸਰਕਾਰ ਨੇ ਇਹ ਗੱਲ ਕਰਨੀ ਨਹੀਂ। MS ਸਵਾਮੀਨਾਥਨ ਜਿਹੜੀ ਰਿਪੋਰਟ ਹੈਗੀ ਆ ਉਹ ਲਾਗੂ ਹੋਣ ਯੋਗ ਹੈ, ਸਰਕਾਰ ਨੇ ਨਹੀਂ ਕਰਨੀ, ਆਨੇ ਬਹਾਨੇ ਕਰ ਰਹੇ ਹਾਂ ਕਿਉਂਕਿ ਸਰਕਾਰ ਨੇ ਨਾ ਟੋਲ ਪਲਾਜ਼ਾ ਤੇ ਨਹੀਂ ਬਹਿਣਾ ਜਾਂ ਨਹੀਂ ਫੈਸਲੇ ਕਰ ਰਹੇ ਹਾਂ, ਟੋਲ ਪਲਾਜ਼ਾ ਦੇ ਸਾਡੇ ਭੈਣ ਭਰਾ 20 ਰੁਪਏ, ਇਸ ਕਰਕੇ ਵੀਰੋ ਉਹ ਦਿਲ ਦੀ ਹੂਕ ਵੀ ਆ ਇਹ ਹੋਕਾ ਵੀ ਆ ਤੇ ਮਾੜੇ ਮੋਟੇ ਡਿਫਰੈਂਸ ਭੁੱਲਾ, ਰਿਆਲ ਜਿੰਨੇ ਛੇਤੀ ਇਕੱਠੇ ਹੋ ਸਕਦੇ ਹਨ ਇਕੱਠੇ ਹੈਗੇ ਹੋਰ ਇਕੱਠੇ ਹੋਈਏ, ਬਦਲ ਆਪਣੇ ਕੋਲ ਹੈ, ਅੱਜ ਵੀ ਬਦਲ ਨੂੰ ਵੇਖ ਕੇ ਆਏ ਆ, ਡਿਸਕਸ ਵੀ ਕਰਕੇ ਆਏ ਆ ਜਿੱਥੇ ਬਣਦਾ ਸੀ ਬਦਲੇ ਆ, ਵੀ ਇੱਕ ਫਸਲ ਦੇ ਇਨਪੁੱਟ ਦੇ ਨਾਲ 4 ਫਸਲਾਂ ਲੈਣੀਆਂ, ਇੱਕ ਫਸਲ ਦੇ ਪਾਣੀ ਨਾਲ 3 ਫਸਲਾਂ ਹੋ ਲੈਣੀਆਂ, ਤੇ ਜਾਂ ਜਿਹਨੂੰ ਹੋਰ ਵੀ ਅਗਾਂਹ ਵੱਧ ਜਾਈਏ ਤੇ ਲੋੜ ਹੀ ਨਹੀਂ ਸਾਡੀਆਂ ਫਸਲਾਂ ਦੇ ਜਾਂ ਕੁਦਰਤ ਵੱਲੋਂ ਦਿੱਤੇ ਗਏ ਜਿਹੜੇ ਇਨਪੁੱਟ ਨੇ ਉਹ ਹੈ ਭੂਮੀ, ਗਗਨ, ਵਾਯੂ, ਅਗਨੀ, ਨੀਰ, ਜਿਹੜੇ ਬਿਲਕੁਲ ਮੁਫ਼ਤ ਨੇ, ਸਿਰਫ ਨਜ਼ਰੀਆ ਇਸ ਪਾਸੇ ਲਾਉਣਾ ਤੇ ਜਿਹਨੂੰ ਖੇਤੀ ਦਾ ਕੁਦਰਤ ਕਰ ਕਿਹਾ ਜਾਂਦਾ ਹੈ, ਫਗਵਾੜਾ ਗੁੱਡਗੁਰੂ ਕਰੋਪਿਕ ਸਿਸਟਮ, ਕਿਸੇ ਨੇ
ਭੈਣਾਂ ਭਰਾਵਾਂ ਵਾਲੇ, ਭੂਆ ਮਾਸੀਆਂ ਵਾਲੇ, ਮਾਮਿਆਂ ਨਾਨਕੇ ਵਾਲਿਆਂ ਸਾਰੇ। ਅੱਜ ਤਾਂ ਗੱਲ ਇੱਥੇ ਚਲ ਗਈ ਆ ਸਰਦਾਰ। ਉਹ ਭੈਣ ਦਾ ਸਹੀ ਭਰਾ ਆ ਜਿਹੜਾ ਜਾ ਕੇ ਉਹਦੇ ਪਿੰਡ ਕਹੇ ਭੈਣੇ ਖੇਤੀ ਦਾ ਕਰਕੇ ਕੋਈ ਗੱਲ ਨੀ, ਟਰੈਕਟਰ ਲੈ ਜਾਏ ਜਾਂ ਕਿਰਾਏ ਤੇ ਲੈ ਕੇ ਕਰਕੇ। ਇਹਦੇ ਹੁਣ ਮਾਮੇ ਦੇ ਬਹੁਤ ਭਰਾ, ਭੂਆ ਦੇ ਬਹੁਤ ਭਰਾ, ਇਹ ਬੜੀਆਂ ਲਾਗੇ ਦੀ ਰਿਸ਼ਤੇਦਾਰੀਆਂ। ਇੰਨਾ ਸੰਕਲਪ ਲੈ ਕੇ ਚਲੋ, ਇਕੱਲਾ ਹੀ ਬਾਬੇ ਦਾ ਨਾਂ ਸੱਚ ਸੱਚੇ ਪਾਤਸ਼ਾਹ ਸਮਰਥ ਦੇ, ਬਾਬਾ ਦਾ ਸਮਰਥ ਦੇਈ ਜਾਂਦਾ। ਹੱਥੀ ਕਾਰ ਕਰਾਂ, ਮੇਰੇ ਸਾਹਮਣੇ ਲੱਗੀ ਹੈ ਬਾਬੇ ਦੀ ਫੋਟੋ, ਉਸ ਤੇ ਲਿਖਿਆ ਆ, ਜਿਹੜੇ ਲੋਕ ਨਾ ਕਰਦੇ ਹੱਥੀ ਕਾਰ ਉਹ ਧਰਤੀ ਤੇ ਹੁੰਦੇ ਭਾਰ। ਆਪਣੇ ਸਾਹਮਣੇ ਪਿਆ, ਆਪਾਂ ਹਵਾ ਹਮੇ ਤੁਮਾਰੀਏ, ਇੱਕ ਦੂਜੇ ਨੂੰ ਸਾਂਭ ਲਈ। ਵਿਦੇਸ਼ਾਂ ਦੇ ਵਿੱਚ ਪਹਿਲਾਂ ਸਾਡੀ ਕੌਮ ਦੀ ਏਕਤਾ ਨੂੰ ਦੇਖ ਕੇ ਸਿਰੜੀ ਹੋਣ ਕਰਕੇ, ਕੰਮ ਦੇ ਕਰਿੰਦੇ ਹੋਣ ਕਰਕੇ ਸੱਦਿਆ ਜਾਂਦਾ ਸੀ। ਇਸ ਵੇਲੇ ਉਹਨਾਂ ਨੇ ਦੋਵੇਂ ਕੰਮ ਕਰਨੇ ਸਾਡੇ ਸ਼ੁਰੂ ਕਰਤੇ ਆ, ਇਹੋ ਸਾਡਾ ਪੈਸਾ ਗਿਆ ਤੇ ਦੂਜਾ ਉਹ ਕਰੈਕਟਰ ਨੂੰ ਬਜਾਏ ਉਹਦੇ ਇਵਜ ਵਿੱਚ ਕੰਮ ਕਰਨ ਦੇ ਵਿੱਚ, ਸੰਸੀਅਰ ਹੋਣ ਦੇ ਵਿੱਚ, ਓਵਰ ਟਾਈਮ ਲਾਉਣ ਦੇ ਇਵਜ ਦੇ ਵਿੱਚ ਉਹ ਅੱਗੇ ਪੈਸੇ ਦਿੰਦੇ ਸੀ। ਹੁਣ ਉਹ ਸਾਡੇ ਕੋਲੋਂ ਪੈਸੇ ਲੀਤੇ ਆ। ਸੋ ਵੀਰੋ, ਜ਼ਰੂਰ ਇੱਕ ਮੁਹਿੰਮ ਬਣਾਓ, ਆਸ ਨਾ ਰੱਖੋ। ਬਣੀਆਂ ਕਮੇਟੀ ਅੱਧੇ ਸਾਡੇ ਵਾਕਫ ਨੇ, ਸਾਡੀ ਉਮਰ 68 ਸਾਲ ਹੋ ਗਈ ਆ। ਵਾਕਫ ਨੇ ਬੜੇ ਚੰਗੀ ਤਰ੍ਹਾਂ ਵਾਕਫ ਨੇ, ਖਬਰੇ ਉਹਨਾਂ ਦੇ ਹੱਥ ਬੰਨੇ ਹੋਏ ਆ ਕੀ ਹੈ ਕੀ ਨਹੀਂ। ਇੱਕ ਨਵਾਂ ਸਕੂਪ ਆ ਗਿਆ ਪਰਸੋਂ, ਜਿਹੜੇ ਬੜੇ ਚਿੰਤਿਤ ਲੋਕ ਬੈਠੇ ਨੇ ਬਾਹਰ ਵੀ, ਫੋਨ ਆਇਆ ਸੀ, ਉਹ ਕਹਿੰਦੇ ਵੀ ਠਾਰ ਵਾਲੀ ਰਿਪੋਰਟ ਪੜ੍ਹੀ, ਫਾਰਮਰ ਕੁਸ਼ਨ ਦੀ ਪੜ੍ਹੀ ਆ ਜੀ, ਅਖੀਰਲਾ ਪੇਜ ਪੜ੍ਹਿਆ ਪੜ੍ਹਿਆ ਜੀ, ਕੀ ਲਿਖਿਆ ਉੱਥੇ? ਮੈਂ ਕਿਹਾ ਤੁਸੀਂ ਦੱਸੋ। ਉਸ ਰਿਪੋਰਟ ਦੇ ਅਖੀਰਲੇ ਪੇਜ ਵਿੱਚ ਇਹ ਲਿਖਿਆ ਆ ਵੀ ਇਹਦੇ ਉੱਤੇ ਸਾਡਾ, ਇਸ ਰਿਪੋਰਟ ਨੂੰ ਲਾਗੂ ਕਰਨ ਉੱਤੇ ਸਾਡਾ ਕੋਈ ਅਧਿਕਾਰ ਨਹੀਂ। ਲੈ ਲਓ, ਇੱਕ 13 ਵਾਲੀ ਰਿਪੋਰਟ ਬਣੀ ਸੀ, ਉਹਦੇ ਨੇ ਬੜਾ ਚਾਅ ਸੀ ਵੀ ਡਿਵਰਸਿਟੀ ਦੀ ਰਿਪੋਰਟ ਆਈ ਆ, ਇਹਨੂੰ ਪੜ੍ਹੀਏ। ਇੱਕ ਮਿੱਤਰ ਨੂੰ ਕਹਿ ਕੇ ਕੰਪਿਊਟਰ 'ਚ ਕਟਾਈ, ਜਿਹੜੇ ਸਵੇਰੇ ਜਾ ਕੇ ਦਫ਼ਤਰ ਪੜ੍ਹੀ, ਹਲੇ ਤੱਕ ਵੀ ਕਾਪੀ ਪਈ ਆ ਉਹਦੀ, 26ਵੇਂ ਪੇਜ ਦੇ ਪਿਛਲੇ ਪਾਸੇ ਲਿਖਿਆ ਆ ਵੀ ਇਸ ਮਸਲੇ ਹੱਲ ਕਰਨ ਵਾਸਤੇ ਇਸ ਕੁਆਲੀਫਿਕੇਸ਼ਨ ਅਫਸਰ ਚਾਹੀਦਾ, ਜਿਹਨੂੰ ਐਗਰੀਕਲਚਰ ਕਮਿਸ਼ਨ ਪੰਜਾਬ ਲਾਤਾ ਜਾਵੇ। ਉਹ ਰਿਪੋਰਟ ਦਾ ਕਮੇਟੀ ਦਾ ਸੈਕਟਰੀ ਸੀ, ਉਹ ਐਗਰੀਕਲਚਰ ਕਮਿਸ਼ਨ ਬਣ ਕੇ ਬਹਿ ਗਿਆ, ਐਂਡ ਸੋ ਆ। ਸੋ ਇਸ ਕਰਕੇ ਜ਼ਿਆਦਾ ਸਮਾਂ ਲੈ ਗਿਆ, ਕੁਛ ਹਾਲਾਤ ਤਬਸਰਾ ਕਰਨਾ ਪੜਦਾ ਸੀ। ਹੁਣ ਮੇਰੀ ਸਟੇਬਲ ਬੇਨਤੀ ਆ ਭਾਈ ਜੀ ਅਵਤਾਰ ਸਿੰਘ ਹੁਣਾਂ ਨੂੰ, ਅਵਤਾਰ ਸਿੰਘ ਫਵਾੜਾ ਜੀ, ਇਸ ਧਰਮ ਦੇ ਅਗਾਂਹ ਤੁਰਦੇ ਹੋਏ ਜਿਹੜਾ ਹੁਣ ਸਮਾਂ ਹੈ ਆਪਣਾ ਫਸਲਾਂ ਬੀਜਣ ਦਾ, ਖਾਸ ਤੌਰ ਦੇ ਉੱਤੇ ਨਰਮੇ ਦੇ ਬਾਰੇ, ਨਰਮੇ ਦੇ ਬਾਰੇ ਜਿਹੜਾ ਹੈ, ਇੱਕ ਵੀਰ ਦਾ ਸਵਾਲ ਆਇਆ, ਉਹਦਾ ਇਹ ਆ ਜੀ ਵੀ ਕੱਲ ਹਾਂਜੀ ਸੀਡ ਦੇ ਬਾਰੇ, ਹਾਂ ਸੀਡ ਦੇ ਬਾਰੇ ਉਹਦਾ ਜਵਾਬ ਇਹ ਹੈ ਜੀ ਵੀ ਤੁਸੀਂ ਆਪਣਾ ਨਾਂ ਕੁਲਦੀਪ ਸਿੰਘ ਉਹਨਾਂ ਨੂੰ ਦਿਖਾ ਦਿਓ, ਸਰਸਾ ਤੋਂ ਵੀ ਅਵੇਲੇਬਲ ਹੋ ਗਿਆ, ਗੁਰਸੇਵਕ ਸਿੰਘ ਉਹਨਾਂ ਨਾਂ ਆ, ਤੇ ਉਹਨਾਂ ਨੇ ਆਪਣਾ ਕੱਲ ਨਾਂ ਵੀ ਸ਼ੇਅਰ ਕੀਤਾ ਸੀ ਚੈਟ ਦੇ ਵਿੱਚ, ਤੇ ਉਹ ਸੁਖਦੀਪ ਦੇ ਕੋਲ ਹੈ। ਤੇ ਇਸ ਤਰ੍ਹਾਂ ਅਕਸ਼ੇ ਹੋਣੀ ਵੀ ਕੋਈ ਨਾ ਕੋਈ ਨਵੀਂ ਖਬਰ ਲੈ ਕੇ ਆਏ ਹੋਏ ਆ, ਇਹਦੇ ਬਾਰੇ ਵਿਚਾਰ ਵਟਾਂਦਰਾ ਕਰ ਲੈਂਦੇ ਹਾਂ। ਗੱਲਾਂ ਕੁਛ ਗੰਭੀਰ ਹਾਲਾਤ ਮੁਤਾਬਕ ਕਹਿ ਗਈਆਂ, ਜ਼ਰੂਰ ਜਿੰਨਾ ਹੋ ਸਕੇ ਅਮਲ ਕਰਨ ਦੀ ਕੋਸ਼ਿਸ਼। ਹਾਂਜੀ ਡਾਕਟਰ ਅਵਤਾਰ ਸਿੰਘ,